सत श्री अकाल, मैं तुहाडे नाल सुखविंदर सिंह। मेरे नाल पंजाबी ट्रिब्यून दे सीनियर पत्रकार सरदार हमीर सिंह मौजूद ने। अज साडी गलबात दा विशा रहेगा सिक्ख्या नूं लैके, पंजाब दे विच सिक्ख्या दा म्यार किस तरह दा है। तकरीबन 70 साल तो उत्ते आजादी नूं हो चुके ने, अज तक कोई ठोस सिक्ख्या नीति जां आपां कह सकदे आ कि सिक्ख्या दे पद्धर नूं उच्चा चुकण दे लई कालजां जां स्कूलां दे विच कोई इहो जिहा उपराला नहीं कीता गया कि लोक जिहड़े ने अपने बच्चों को म्यारी सिक्ख्या दवा सकन। सरकारी स्कूलों का की हाल है, उहदे ते भी चर्चा होएगी। यूनीवर्सिटियां दे नाल जुड़े जिहड़े कॉलेज ने जां यूनीवर्सिटियां किद्दां कर्जे दे थले ने, उहदे उत्ते गलबात होएगी। नाल नाल गल चंडीगढ़ यूनीवर्सिटी, जिहड़ी पंजाब यूनीवर्सिटी चंडीगढ़ दे विच आ, उहदी भी गल होएगी कि पंजाब यूनीवर्सिटी नूं तों जिहड़ा उह पंजाब दे कॉलेजां नूं क्यों वक्खरा कीता जा रिहा, आखिरकार इहदे पिछे कारण की है। वड्डियां वड्डियां डिग्रियां लैके PhD, नैट, JRF वगैरह क्लीयर करके भी जिहड़े विद्यार्थी ने उह जदों अगे अपनियां नौकरियां दी तलाश दे विच निकलदे ने तां उहनां नूं उही कोई माड़ा मोटा ठेके दे आधार ते रख लिया जांदा, कॉन्ट्रैक्ट दे आधार ते साल दे विच कुछ कु महीने दे लई नौकरी करनी पैंदी है। फिर उह हताश हुंदे ने इक तरह दी, इह वी इक बेरोजगारी दे विच जिहड़े नौजवान ने बच्चे ने उहनां दा शोषण कीता जांदा है। इहदे वल सरकारां ध्यान क्यों नहीं दिंदियां, सरकारां दा रोल कित्थे है, उस उत्ते भी असीं गलबात करांगे। अध्यापकां दा रोल की है सिक्ख्या दे म्यार नूं लै के, उहदे उत्ते भी गलबात होई। स्वागत है तुहाडा हमीर सिंह जी। जी शुक्रिया। हमीर सिंह जी, किद्दां देखदे हो पंजाब च सिक्ख्या दा पद्धर क्यों लगातार निवाण वल जा रिहा, स्कूलां दी सरकारी होवे ते भावें यूनिवर्सिटियां दे विच होवे? असल दे विच सिक्ख्या तां जिहड़ी फोकस च रही नहीं, कितें देश दे विच वी इही हाल है ते पंजाब दे विच वी इही हाल है। उसका कारण यह है कि सिक्ख्या एक ऐसी चीज है जिहड़ी कई बार तुरंत तां रिजल्ट नहीं दिंदी, और वह जनरेशन दे रिजल्ट आउंदे ने 10 साल बाद, अज इनवैसट होएगा इन्ने साल बाद। पिछले लंबे समय तो सरकारां ने सिक्ख्या चों हथ खिचणे शुरू करता, उहनूं जदों प्राइवेटाइज करन दी गल आ गई टोटल। हालांकि प्राइवेट पहलां भी कुछ सीगे अदारे, पर वह अदारे भी लोगों नूं सिक्खित करन दे लई सी, उह वपारक नहीं सी। जिवें सपोज करो पहलां DAV सीगे, खालसा स्कूल कॉलेज सीगे, जां यूनिवर्सिटियां जां बाकी दे लोक, उह सारे जिहड़े साडे सी उह मिशनरी लोकां दे खोले होए सी वी आपां इलाकियां नूं जागरूक करना, सिक्खित करना, उहदे च वपार नहीं सी। पर जदों तों इह पिछले 30 सालां तों लगभग वपारक दिशा लै गई है सिक्ख्या, उदों तों फिर सरकारी दा डाउन जाना सुभाविक हो गया, क्योंकि सरकार ने तां उहनूं छड़ता है। सरकार ने कहा कि जिहदी जेब च पैसे ने उह इहो जिहे स्कूलां च पढ़ा लो। जदों वपारक स्कूल प्राइवेट खुलण लगे, कॉलेज जो स्कूल बाकी, तां जिहड़े जिहड़े बंदे जिन्हां दे जिहड़ी खास तौर ते मिडल क्लास सी, अपर मिडल क्लास दे तां पहलां भी काफ़ी बच्चे इधर उधर जाते ही सी, पर टोटल मिडल क्लास, चाहे वह सरकारी मुलाजम ने, चाहे वह पिंडां दे जां शहरां दे चुने हुए नुमाइंदे ने, चाहे वह किसी भी किस्म के लोग ने जिन्हां दी आमदन एक लैवल ते चली भी, उन्हां दे बच्चे प्राइवेट स्कूलों चों बाहर जाते रहे दूजे स्कूलों के। हुण सिस्टम यह हो गया कि साढ़े लगभग 19,000 सरकारी स्कूल है, पर बच्चों की गिणती वो 45% तो भी घट गई है, तो बाकी जोड़े बच्चे ने 7-8 हज़ार जोड़ा स्कूल प्राइवेट है वो चली गई। तो जिदे को प्राइवेट भी सारे इको जे नहीं है, मतलब कुछ वड्डिया फीसा ने, कुछ तो बस ऐ एक रवाज ही पै जाता है। बहुत छोटे छोटे दुकान टाइप भी प्राइवेट स्कूल ने, उन्हां च कोई सारिया च पढ़ाई कोई अच्छी वाली गल नहीं है किसी टाइप की, पर लोगों एक रुझान पैदा हो गया कि प्राइवेट स्कूल चंगा है तो प्राइवेट स्कूल दे विच ही लाउणा है। सरकारी स्कूलों के फिर वड्डी गिणती च बच्चे दलतां दे रह गए जां गरीबां दे रह गए, जिहड़े फीस पे माड़ी मोटी भी नहीं कर सकते। अच्छा, जदों ये हो जाता है तां होर भी ध्यान घट जाता है तुहाडा, सरकारां दा, अफसरां दा, बाकी दा, पॉलिटिशियन दा, क्योंकि जे तुहाडा बच्चे जां तुहाडे नाल भी ते उह असर करदा होवे तुहाडे परिवार ते कोई चीज़, तां तुसीं ध्यान दिंदे हो अज दे स्वार्थ दे दौर दे विच। जेकर तुसीं नहीं मतलब तुहाडा कोई असर हो रहा तां तुसीं ध्यान नहीं दिंदे। जदों हुण सियासतदान दा बच्चा उस स्कूल चों निकल गया तां उहदे लई पॉलिसी जो बननी है तां उह गंभीरता नाल नहीं बन सकदी। ब्यूरोक्रेट का बच्चा निकल गया जिहड़े पॉलिसी बनते हैं, फिर टीचरां दे भी वड्डी पद्धर ते बच्चे निकल गए जिहड़े पढ़ाउंदे ने उत्थे गवर्नमेंट स्कूलों च, और बहुत इस लैवल का चला गया वह नज़रअंदाज सैक्शन, जिहदे करके लगातार फिर एक इमेज ये बनिया सरकारी
ਸਕੂਲਾਂ ਦਾ ਕਿ ਹੁਣ ਤਾਂ ਉਹੀ ਬੱਚੇ ਜਾਣਗੇ ਉੱਥੇ ਜੀ ਜਿਹੜਿਆਂ ਦੇ ਬਹੁਤ ਗਰੀਬ ਨੇ, ਜਿਹਨਾਂ ਨੂੰ ਮਿਡ ਡੇ ਮੀਲ ਚਾਹੀਦਾ ਹੈ, ਜਿਹਨਾਂ ਨੂੰ ਬਾਕੀ ਦੀਆਂ ਚੀਜ਼ਾਂ ਮੁਫ਼ਤ ਚਾਹੀਦੀਆਂ ਨੇ, ਇਹ ਇੱਕ ਵਰਤਾਂਤ ਬਣਾਤਾ। ਹਾਲਾਂਕਿ ਇਹਦੇ ਤੇ ਲਗਾਤਾਰ ਸਾਡੇ ਰਿਸਰਚ ਹੋਈ ਹੈ, ਸਾਡੇ ਕਮਿਸ਼ਨ ਬਣੇ ਨੇ। 18 ਕਮਿਸ਼ਨ 1965-66 ਚ ਬਣਿਆ, ਜਿਹੜਾ ਸਭ ਤੋਂ ਪਹਿਲਾ ਐਜੂਕੇਸ਼ਨ ਤੇ ਕਮਿਸ਼ਨ ਸੀ ਦੇਸ਼ ਦੀ ਆਜ਼ਾਦੀ ਤੋਂ ਬਾਅਦ। ਉਹਦੇ ਕਈ ਸਿਫਾਰਸਾਂ ਦੇ ਵਿੱਚ 2-3 ਸਿਫਾਰਸਾਂ ਇਹੋ ਜਿਹੀਆਂ ਸੀ ਜਿਹੜੀਆਂ ਨੂੰ ਅਸੀਂ ਨਜ਼ਰਅੰਦਾਜ਼ ਕਰਕੇ ਸਿੱਖਿਆ ਦਾ ਭੱਠਾ ਬਿਠਾ ਰਹੇ ਹਾਂ। ਪਹਿਲੀ ਇਹ ਕਿ ਜੇ ਸਮਾਜਿਕ ਬਰਾਬਰੀ ਦੀ ਅਸੀਂ ਗੱਲ ਕਰਦੇ ਹਾਂ ਸਮਾਜ ਦੇ ਵਿੱਚ, ਤਾਂ ਇੱਕੋ ਜਿਹੀ ਵਿਦਿਆ ਦੇਣੀ ਲਾਜ਼ਮੀ। ਜੇ ਤੁਸੀਂ ਇੱਕੋ ਜਿਹੀ ਵਿਦਿਆ ਨਹੀਂ ਦੇ ਸਕਦੇ ਤਾਂ ਕੋਈ ਸਮਾਜਿਕ ਬਰਾਬਰੀ ਜਾਂ ਸਿਆਸੀ ਜਾਂ ਆਰਥਿਕ ਬਰਾਬਰੀ ਦੇ ਮਾਅਨੇ ਨਹੀਂ ਬਚਦੇ। ਇਸ ਲਈ ਨੇਬਰਹੁੱਡ ਸਕੂਲ ਚਾਹੀਦਾ, ਇੱਕੋ ਜਿਹੇ ਸਕੂਲ ਚਾਹੀਦੇ ਨੇ, ਨੇੜੇ ਹਰ ਇੱਕ ਦਾ ਬੱਚਾ ਉਹਦੇ ਵਿੱਚ ਪੜ੍ਹੇ ਜਿਹੜਾ ਵੀ ਨਾਗਰਿਕ ਉਸ ਏਰੀਏ ਦੇ ਵਿੱਚ ਰਹਿ ਰਹੇ। ਤੇ ਜੇ ਇੱਕੋ ਜਿਹਾ ਬੱਚਾ ਪੜੂਗਾ ਉਸੇ ਸਕੂਲ ਦੇ ਵਿੱਚ ਸਰਪੰਚ ਦਾ, ਉਸੇ ਸਕੂਲ ਦੇ ਵਿੱਚ ਸੈਕਟਰੀ ਦਾ, ਉਸੇ ਸਭ ਦਾ, ਤਾਂ ਇੱਕ ਪੜ੍ਹਾਈ ਦਾ ਮਿਆਰ ਆਟੋਮੈਟਿਕਲੀ ਉੱਚਾ ਹੋ ਜਾਂਦਾ ਤੇ ਲੋਕ ਉਸ ਲੈਵਲ ਤੇ ਦਿਖਦੇ। ਦੂਜਾ ਉਹਨਾਂ ਨੇ ਕਿਹਾ ਕਿ ਘੱਟੋ ਘੱਟ 6% ਕੁੱਲ ਘਰੇਲੂ ਪੈਦਾਵਾਰ ਦਾ, GS ਮਤਲਬ GDP ਦਾ 6% ਸਿੱਖਿਆ ਤੇ ਖਰਚ ਕਰੋ ਜੇ ਨਵਾਂ ਸਿਸਟਮ ਨਵੀਂ ਜਨਰੇਸ਼ਨ ਜਾਂ ਵਿਦਿਅਕ ਪੱਧਰ ਤੇ ਉਸਾਰਨੀ। ਹੁਣ ਸਾਡੇ ਸਿਸਟਮ ਦੇ ਵਿੱਚ ਕਿਤੇ ਵੀ ਨਹੀਂ, ਅਸੀਂ ਅੱਜ 75 ਸਾਲਾਂ ਬਾਅਦ ਵੀ ਕਾਂਗਰਸ ਦੀ ਪਿਛਲਾ ਜਿਹੜੀ ਅਮਰਿੰਦਰ ਸਰਕਾਰ ਉਹ ਵੀ ਉਹਨੇ ਵੀ ਵਾਅਦਾ ਕੀਤਾ ਹੋਇਆ ਸੀ 6% ਵਿਦਿਆ ਤੇ ਖਰਚ ਕਰਾਂਗੇ, ਬਾਕੀ ਨੇ ਵੀ ਕੀਤਾ ਹੋਇਆ, ਔਰ ਉਹ ਸਾਰੀਆਂ ਗੱਲਾਂ ਬਾਤਾਂ ਰਹਿ ਗਈਆਂ। ਤੇ ਜਿਹਦੇ ਚ ਕੇਵਲ ਬਜਟ ਦਾ ਉਹੀ ਹਿੱਸਾ ਖਰਚ ਹੁੰਦਾ, ਹੁਣ ਤਾਂ ਜਿੰਨੀਆਂ ਤਨਖਾਹਾਂ ਨੇ, ਤਨਖਾਹਾਂ ਤੋਂ ਇਲਾਵਾ ਵਿਦਿਆ ਦਾ ਕੋਈ ਮਤਲਬ ਨਹੀਂ ਉਸ ਲੈਵਲ ਤੇ ਰਹਿ ਗਿਆ। ਜਾਂ ਸਕੀਮਾਂ ਆ ਗਈਆਂ, ਅਸੀਂ ਵਿਦਿਆ ਚ ਇੰਨੇ ਇੰਨੇ ਮਤਲਬ ਸ਼ੇਡ ਚ ਪੈਦਾ ਕਰਤੀਆਂ, ਇੰਨੇ ਇੰਨੇ ਪਾੜੇ ਪਾਤੇ ਕਿ ਪ੍ਰਾਈਵੇਟ ਤਾਂ ਹੋਣਾ ਹੀ ਆ, ਗੌਰਮੈਂਟ ਸਕੂਲਾਂ ਦੇ ਵਿੱਚ ਵੀ 8-10 ਕਿਸਮ ਦੇ 11 ਕਿਸਮ ਦੇ ਟੀਚਰ ਪੈਦਾ ਕਰਤੇ। ਇਹ ਵਲੰਟੀਅਰ ਟੀਚਰ ਹੈ, ਇਹ ਫਲਾਨਾ, ਇਹ ਸਰਵ ਸਿੱਖਿਆ ਅਭਿਆਨ ਦੇ ਤਹਿਤ ਆਇਆ, ਇਹ ਦੂਸਰਾ ਕੰਟਰੈਕਟ ਦਾ ਟੀਚਰ ਹੈ, ਇਹ ਪੂਰਾ ਸੈਲਰੀ ਉਹਦੇ ਚ 5,000 ਵਾਲਾ ਵੀ ਟੀਚਰ ਹੈ ਤੇ ਤੁਹਾਡੇ ਚ 90,000 ਵਾਲਾ ਵੀ ਟੀਚਰ ਹੈ। ਮਤਲਬ ਤੁਸੀਂ ਉਸ ਲੈਵਲ ਦਾ ਇੱਕ ਮਾਹੌਲ ਪੈਦਾ ਕਰਤਾ। ਇੱਕ ਤਾਂ ਇੱਕੋ ਜਿਹੀ ਵਿਦਿਆ ਚਾਹੀਦੀ ਸੀ, ਇੱਕੋ ਜਿਹਾ ਸਕੂਲ ਨਹੀਂ ਤੁਸੀਂ ਕੀਤਾ, ਸਕੂਲ ਖਤਮ ਕਰਤਾ। ਫਿਰ ਇੱਕੋ ਜਿਹੇ ਸਕੂਲਾਂ ਦੇ ਵਿੱਚ ਤੁਸੀਂ ਟੀਚਰਾਂ ਦੀ ਵਰਾਇਟੀ ਇਹੋ ਜਿਹੀ ਕਿਸ ਲੈਵਲ ਦੀ ਕਰਤੀ ਹੈ, ਕੈਜੂਅਲ ਢੰਗ ਦੇ ਨਾਲ। ਤੇ ਫਿਰ ਤੁਸੀਂ ਟੀਚਰ ਤੇ ਸਟੂਡੈਂਟ ਦਾ ਜਿਹੜਾ ਇੱਕ ਰਿਸ਼ਤਾ, ਇਹਦੀ ਬਜਾਏ ਤੁਸੀਂ ਕੇਵਲ ਬਿਲਡਿੰਗਾਂ ਤੇ ਨੂੰ ਕਹਿ ਰਹੇ ਹੋ ਕਿ ਬਿਨਾਂ ਸ਼ੱਕ ਸਕੂਲ ਸੋਹਣਾ ਹੋਵੇ ਤਾਂ ਚੰਗੀ ਗੱਲ, ਪਰ ਇਹ ਪਹਿਲੀ ਸ਼ਰਤ ਨਹੀਂ। ਪਹਿਲੀ ਸ਼ਰਤ ਉੱਥੇ ਪੜ੍ਹਾਈ ਹੋਣੀ ਚਾਹੀਦੀ ਹੈ, ਉਹਦੇ ਨਾਲ ਜੁੜ ਕੇ ਅਗਲੀ ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਚਲੋ ਸਕੂਲ ਚੰਗਾ ਹੋਵੇ। ਹੁਣ ਸਕੂਲਾਂ ਦੀਆਂ ਫੋਟੋਆਂ ਪਾਈ ਜਾਓ ਰੰਗ ਰੋਗਨ ਕਰਕੇ ਜਾਂ ਬਾਕੀ ਦੀਆਂ ਚੀਜ਼ਾਂ, ਇਕੱਲਾ ਉਹਦੇ ਨਾਲ ਪੜ੍ਹਾਈ ਨਹੀਂ ਉਸ ਲੈਵਲ ਤੇ ਹੋਣੀ। ਇਸ ਲਈ ਸਕੂਲ ਐਜੂਕੇਸ਼ਨ ਦਾ ਜਿਹੜਾ ਭੱਠਾ ਬੈਠੇ ਹੈ, ਇਹਦੇ ਅੱਜ ਵੀ ਕੋਈ ਵੀ ਧਿਰ ਇਹ ਮੰਗ ਨਹੀਂ ਕਰ ਰਹੀ ਕਿ ਸਾਨੂੰ ਇੱਕੋ ਜਿਹੇ ਸਕੂਲ ਪੈਟਰਨ ਅਪਣਾਉਣਾ ਪਏਗਾ, ਕੋਈ ਵੀ ਸਿਆਸੀ ਪਾਰਟੀ ਜਾਂ ਕੋਈ ਜਥੇਬੰਦੀ, ਕਿ ਇੱਕੋ ਜਿਹਾ ਸਕੂਲ ਹੋਣਾ ਚਾਹੀਦਾ, ਗੁਆਂਢੀ ਸਕੂਲ ਵਿੱਚ ਸਾਰਿਆਂ ਦੇ ਬੱਚੇ ਪੜ੍ਹਨ। ਕਈ ਇਹ ਤਾਂ ਕਹਿੰਦੇ ਨੇ ਅਸੀਂ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਵਰਗੇ ਬਣਾ ਦਾਂਗੇ, ਅਸੀਂ ਜੇ ਕਰ ਦਾਂਗੇ, ਉਹ ਕਿਵੇਂ ਕਿਉਂ ਬਣਾ ਦੋਗੇ? ਵੈਸੇ ਤਾਂ ਪ੍ਰਾਈਵੇਟ ਸਕੂਲ ਜਿੱਥੇ ਸਵਾਰਥੀ ਬੱਚਾ ਪੈਦਾ ਕਰ ਰਹੇ ਹੋ ਤੁਸੀਂ, ਜਿੱਥੇ ਉਹ ਕਹਿੰਦਾ ਮੇਰੇ ਮਾਂ ਬਾਪ ਕੋਲ ਪੈਸਾ, ਉਹਦੇ ਚ ਇੱਕ ਹੰਕਾਰ ਪੈਦਾ ਕਰ ਰਹੇ ਹੋਰ ਟਾਈਪ ਦਾ। ਜੇ ਸਾਰੇ ਇੱਕੋ ਜਿਹੇ ਸਕੂਲ ਸਰਕਾਰੀ ਚ ਪੜ੍ਹਦੇ ਤਾਂ ਵੱਡਾ ਛੋਟੇ ਦਾ ਇੱਕ ਤਾਂ ਸਮਾਜ ਚ ਵਿਤਕਰਾ ਪੈਦਾ ਕਰ ਰਹੇ ਹੋ। ਘੱਟੋ ਘੱਟ ਪਹਿਲਾਂ ਆਰਥਿਕ ਪਾੜਾ ਹੁੰਦਾ ਸੀ, ਸਮਾਜਿਕ ਪਾੜਾ ਤੇ ਜਿਹੜਾ ਸਿਆਸੀ ਪਾੜਾ ਉੱਡਾ ਵੱਡਾ ਨਹੀਂ ਸੀ। ਹੁਣ ਅਸੀਂ ਸਕੂਲਾਂ ਦੇ ਵਿੱਚ ਵਖਰੇਵਾਂ ਕਰਕੇ ਇੰਸਟੀਟਿਊਸ਼ਨਲਾਈਜ਼ ਕਰਤਾ, ਉਹਨੂੰ ਸੰਸਥਾਗਤ ਰੂਪ ਦੇਤਾ ਕਿ ਤੂੰ ਕਿਹੜੇ ਸਕੂਲ ਚ ਪੜ੍ਹਿਆ, ਮੈਂ ਉਹਦੇ ਸਕੂਲ ਚ, ਮੈਂ ਉਹ ਸਕੂਲ ਚ ਪੜ੍ਹਿਆ, ਤੂੰ ਕਿਹੜੇ ਚ ਪੜ੍ਹਿਆ, ਮੈਂ ਉਸ ਚ ਪੜ੍ਹਿਆ। ਹੁਣ ਮਤਲਬ ਉਹ ਪਾੜਾ ਪੂਰੀ ਤਰ੍ਹਾਂ ਐਂ ਡਿਵਾਈਡ ਦਿਖਾਈ ਦੇ, ਪਿੰਡ ਤੋਂ ਪਿੰਡ ਚ ਬੱਚੇ ਦੇ ਜਨਮ ਤੋਂ ਲੈ ਕੇ ਦਿਖਾਈ ਦੇ, ਤਾਂ ਉਹ ਬੱਚਿਆਂ ਦੇ ਵਿੱਚ ਇੱਕ ਚ ਹੀਣ ਭਾਵਨਾ ਤੇ ਦੂਜੇ ਚ ਸੁਪੀਰੀਅਰਟੀ ਦੀ ਭਾਵਨਾ ਇਹ ਪੈਦਾ ਕਰ ਰਿਹਾ ਸੀ। ਨਾਗਰਿਕ ਕਿਹੋ ਜਿਹੇ ਪੈਦਾ ਕਰ ਰਿਹਾ? ਨਾਗਰਿਕ ਤਾਂ ਬੱਚੇ ਪਹਿਲਾਂ ਬੱਚੇ ਤੋਂ ਵੱਡੇ ਹੋਣ ਤੋਂ ਬਾਅਦ ਕੋਈ ਆਵੇ ਆਵੇ ਉਹ ਹੋਰ ਟਾਈਪ ਦੀ ਹੁੰਦੀ ਸੀ, ਪਰ ਹੁਣ ਤਾਂ ਅਸੀਂ ਬਚਪਨ ਚ ਬੀਜ ਬੋ ਰਹੇ ਹਾਂ ਉਹ ਸਾਰੀਆਂ ਚੀਜ਼ਾਂ ਦੇ ਜਿਸ ਲੈਵਲ ਤੇ ਜਾ ਰਹੇ। ਇਸ ਕਰਕੇ ਇਹਦੇ ਤੇ ਅਜੇ ਸਾਡਾ ਕੋਈ ਨਹੀਂ। ਔਰ ਅਲਾਹਾਬਾਦ ਹਾਈ ਕੋਰਟ ਨੇ ਇੱਕ ਜੱਜਮੈਂਟ ਦਿੱਤੀ ਸੀ 18 ਅਗਸਤ 2015, ਉਹ ਉੱਥੇ ਹਾਲਾਂਕਿ ਉਸ ਜਿਹੜੀ ਹਾਈ ਕੋਰਟ ਸੀ ਉਹ ਚ ਕੋਈ ਐ ਨਹੀਂ ਸੀ ਕਿ ਇੱਕੋ ਜਿਹੀ ਸਿੱਖਿਆ ਹੋਣੀ ਚਾਹੀਦੀ, ਇਹੋ ਜਿਹੀ ਕੋਈ ਪਟੀਸ਼ਨ ਨਹੀਂ ਸੀ। ਪਟੀਸ਼ਨਾਂ ਦਰਜਣਾਂ ਦੀ ਗਿਣਤੀ ਚ ਇਹੋ ਜਿਹੀਆਂ ਸੀ ਕਿ ਸਰਕਾਰੀ ਸਕੂਲਾਂ ਚ ਕਿਸੇ ਨੇ ਕੀਤਾ ਹੋਇਆ ਸੀ ਵੀ ਇਹਨਾਂ ਨੇ ਸੀਨੀਓਰਟੀ ਲਿਸਟ ਠੀਕ ਨਹੀਂ ਬਣਾਈ, ਕਿਸੇ ਨੇ ਕੀਤਾ ਸੀ ਮੇਰੀ ਪ੍ਰਮੋਸ਼ਨ ਠੀਕ ਨਹੀਂ ਕੀਤੀ, ਮੈਨੂੰ ਬਾਈਪਾਸ ਕੀਤਾ ਗਿਆ, ਅਲੱਗ ਅਲੱਗ ਤਰ੍ਹਾਂ ਦੀਆਂ ਪਟੀਸ਼ਨਾਂ ਸੀ। ਤਾਂ ਕੋਰਟ ਨੇ ਉਹ ਨਿਪਟਾ ਕੇ ਉਦੋਂ ਬਾਅਦ ਕਿਹਾ ਵੀ ਮੈਂ ਇੱਕ ਹੋਰ ਗੱਲ ਵੀ ਕਰਨੀ ਹੈ। ਜੱਜ ਕਹਿ ਰਿਹਾ, ਉਹ ਜੱਜ ਕੀ ਕਹਿ ਰਿਹਾ ਵੀ ਇਹ ਜਿਹੜੀਆਂ ਸਾਰੀਆਂ ਪਟੀਸ਼ਨਾਂ ਤੁਹਾਡੀਆਂ ਆ ਰਹੀਆਂ ਨੇ ਇਹ ਤਾਂ ਆ ਰਹੀਆਂ ਨੇ
ना तो फैसला करने वाला बंदे का, ना नोटिफिकेशन जारी करने वाले बंदे का, ना किसी उत्थे पढ़ाने वाले बंदे का, बच्चा उस स्कूल च नहीं पढ़ता। इसलिए लापरवाही नाल गैर जिम्मेवाराना तरीके दे नाले फैसले हो रहे हैं, इसे करके कोर्टां च भीड़ हो रही कि तुसीं बिना देखे अखां मीच के जारी कर दें। इस करके वो कोर्ट ने डायरेक्शन दिती कि अगले साल तो जिहड़ा भी बंदा सरकारी खजाने चो तनखाह लैंदा जां कोई पैसा लैंदा, चाहे वह सियासतदान हो, अफसर हो, मुलाजम हो, कोई भी बंदा हो, बच्चा नेड़ले सरकारी स्कूल च पढ़ूगा। जेकर वह सरकारी स्कूल च नहीं पढ़न लाउंदा तां जिन्ने पैसे वह अपने बच्चे ते प्राइवेट स्कूल च खर्च करता है तां उहदे बराबर दे पैसे वह सरकारी खजाने च जमा कराएगा ताकि वह स्कूल उस तरीके नाल चलदे रहे। यह जजमेंट है। इत्थे डिबेट किन्नी होई है कंट्री च, ਤੁਸੀਂ ਕਿੰਨੀਆਂ ਬਹਿਸਾਂ ਸੁਣੀਆਂ ਨੇ ਪੰਜਾਬ ਦੇ ਵਿੱਚ ਕਿ ਇੱਕ ਬਹੁਤ ਖੂਬਸੂਰਤ ਜਜਮੈਂਟ ਹੈ, ਇੱਥੇ ਘੱਟੋ ਘੱਟ ਗੱਲ ਅੱਗੇ ਤੁਰਨੀ ਚਾਹੀਦੀ ਹੈ। ਤੇ ਜੇ ਕੋਈ ਦੂਜੀ ਗੱਲ ਹੋਵੇ ਕਿਸੇ ਦੇ ਹਿੱਤ ਦੇ ਵਿੱਚ, ਖਾਸ ਤੌਰ ਤੇ ਉਸ ਕਲਾਸ ਦੇ ਜਿਹੜੀ ਮੈਟਰ ਕਰਦੀ ਹੈ ਜਾਂ ਜਿਹੜੀ ਦੇ ਕੋਲ ਤਾਕਤ ਹੈ ਜਾਂ ਜਿਹੜੀ ਕੋਲ ਗੱਲਬਾਤ ਕਰਨ ਦੇ ਬੰਦੇ ਨੇ, ਤਾਂ ਇਹ ਰੌਲਾ ਪੈ ਜਾਣਾ ਸੀ ਹੁਣ ਨੂੰ, ਕਿਉਂਕਿ ਇਹ ਉਹਦੇ ਹਿੱਤ 'ਚ ਹੈ ਜਿਹੜਾ ਬਹੁਤ ਗਰੀਬ ਹੈ, ਬਹੁਤ ਸਾਈਡ 'ਤੇ ਹੈ, ਤੇ ਉਹਨੂੰ ਬਰਾਬਰੀ ਦਾ ਸਵਾਲ ਹੈ। ਇਸ ਕਰਕੇ ਇਹਦੇ 'ਤੇ ਚਰਚਾ ਹੀ ਨਹੀਂ ਹੋ ਰਹੀ, ਇਹ ਗੱਲ ਬੰਦ ਕੀਤੀ ਪਈ ਹੈ। ਔਰ ਸੁਭਾਵਿਕ ਤੌਰ ਤੇ ਜਿਹੜੀ ਚੀਜ਼ ਹੈ ਉਹ ਇਸ ਪੱਧਰ ਦੇ ਉੱਤੇ ਹੋਣੀ ਚਾਹੀਦੀ ਹੈ, ਜਿਹੜੀ ਮਤਲਬ ਬਰਾਬਰੀ ਦਾ ਜਿਹੜਾ ਇੱਕ ਕੰਸੈਪਟ ਹੈ, ਜੇ ਅਸੀਂ ਸਮਾਜ ਦੀ ਬਰਾਬਰੀ ਦੀ ਗੱਲ ਕਰਦੇ ਹਾਂ ਤਾਂ ਉਹ ਬਰਾਬਰੀ ਉਸ ਲੈਵਲ ਤੇ ਹੋਣੀ ਚਾਹੀਦੀ। ਦੂਜੀ ਗੱਲ ਇਹ ਹੈ ਕਿ ਇਦੋਂ ਉੱਪਰਲੀ ਐਜੂਕੇਸ਼ਨ ਤਾਂ ਫਿਰ ਖੈਰ ਰਹੀ ਉਹਨਾਂ ਦੀ ਗਈ ਜਿਹਦੇ ਕੋਲ ਪੈਸੇ ਨੇ, ਦੂਜੇ ਦੀ ਤਾਂ ਬਚੀ ਹੋ ਨਹੀਂ। ਹੁਣ ਤਾਂ ਸਰਕਾਰੀ ਯੂਨੀਵਰਸਿਟੀਆਂ ਵੀ ਜਿਹੜੀਆਂ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇਖ ਲਓ, ਬਾਕੀ ਕਿੰਨੀਆਂ ਕਿੰਨੀਆਂ ਫੀਸਾਂ ਹੋ ਗਈਆਂ ਨੇ, ਤੇ ਉਨੀਆਂ ਫੀਸਾਂ ਦੇਣਾ ਤਾਂ ਹੁਣ ਮਤਲਬ ਚੰਗੇ ਭੱਲਿਆਂ ਦੇ ਬੱਸ ਦੀ ਗੱਲ ਨਹੀਂ ਹੈ, ਜਿਹੜੇ ਮਿਡਲ ਕਲਾਸ ਪਹੁੰਚਦੀ ਹੈ, ਬਾਕੀ ਦੀ ਤਾਂ ਗੱਲ ਹੀ ਛੱਡੋ। ਤੇ ਇਸੇ ਕਰਕੇ ਇਹ ਜਿਹੜਾ ਸਵਾਲ ਹੈ ਐਜੂਕੇਸ਼ਨ ਦਾ, ਬੁਨਿਆਦੀ ਐਜੂਕੇਸ਼ਨ ਦਾ, ਇਹ ਕਾਫੀ ਮਹੱਤਵਪੂਰਨ ਸਵਾਲ ਹੈ। ਇਹ ਸਾਡੇ ਚੋਣਾਂ ਦੇ ਏਜੰਡੇ 'ਚ ਵੀ ਘੱਟ ਡਿਸਕਸ ਹੁੰਦਾ, ਇਹ ਸਾਡੇ ਸਮਾਜ 'ਚ ਵੀ ਘੱਟ ਡਿਸਕਸ ਹੋ ਰਿਹਾ, ਔਰ ਇਹ ਇਸੇ ਕਰਕੇ ਸਾਡਾ ਸਮਾਜ ਦੇ ਵਿੱਚ ਵਿਗਾੜ ਜਿਹੜੇ ਨੇ, ਕਿਉਂਕਿ ਜਿਹੋ ਜਿਹੀ ਐਜੂਕੇਸ਼ਨ ਦਿਓਗੇ, ਜਿਹੋ ਜਿਹਾ ਉੱਥੋਂ ਮਾਹੌਲ ਪੈਦਾ ਕਰੋਗੇ, ਉਹਦਾ ਅਸਰ ਸੋਸਾਇਟੀ ਤੇ ਪੈਣਾ ਲਾਜ਼ਮੀ। ਇਹ ਕਾਫੀ ਵੱਡਾ ਇੱਕ ਤ੍ਰਾਸਦੀ ਹੈ ਸਾਡੇ ਸਾਹਮਣੇ। ਬਿਲਕੁਲ ਬਿਲਕੁਲ ਹਮੀਰ ਸਿੰਘ ਜੀ, ਜਦੋਂ ਅਸੀਂ ਹੁਣ ਸਕੂਲ ਲੈਵਲ ਦੀ ਗੱਲ ਹੋਈ ਹੈ, ਜਦੋਂ ਅਸੀਂ ਯੂਨੀਵਰਸਿਟੀ ਲੈਵਲ ਦੀ ਗੱਲ ਕਰਦੇ ਹਾਂ ਕਿ ਵਿਦਿਆਰਥੀ ਇੰਨਾ ਪੜ੍ਹ ਲਿਖ ਜਾਂਦੇ ਨੇ, ਉੱਥੇ ਹੀ ਧੱਕੇ ਖਾਂਦੇ ਨੇ, ਜਾਂ ਕਿਸੇ ਜਿਵੇਂ ਮੈਂ ਸ਼ੋਸ਼ਣ ਦੀ ਗੱਲ ਕੀਤੀ ਸੀ ਕਿ ਸ਼ੋਸ਼ਣ ਹੁੰਦਾ ਉਹਨਾਂ ਦਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵੀ ਹੁੰਦਾ, ਕੰਟਰੈਕਟ ਪੱਧਰ ਤੇ ਰੱਖ ਲੈਂਦੇ ਨੇ, ਕਈ ਪ੍ਰਾਈਵੇਟ ਕਾਲਜਾਂ ਵਾਲੇ ਜਿਹੜੇ ਨੇ ਉਸ ਪੱਧਰ ਤੇ ਉਹਨਾਂ ਨੂੰ ਰੱਖ ਲੈਂਦੇ ਨੇ, ਜਿਹਦੇ ਨਾਲ ਕਿਤੇ ਨਾ ਕਿਤੇ ਹਤਾਸ਼ ਹੁੰਦੇ ਵਿਦਿਆਰਥੀ ਕੋਈ, ਹਾਲਾਂਕਿ ਕਹਿਣਾ ਤਾਂ ਨਹੀਂ ਚਾਹੀਦਾ, ਕਈ ਵਿਦਿਆਰਥੀ ਖੁਦਕੁਸ਼ੀਆਂ ਵੀ ਕਰ ਜਾਂਦੇ ਨੇ ਕਿ ਅਸੀਂ ਮਜਬੂਰ ਹਾਂ ਇਸ ਸਿਸਟਮ ਤੋਂ, ਸਿਸਟਮ ਨੇ ਸਾਨੂੰ ਜਗੜੇ ਹੀ ਇਸ ਢੰਗ ਦੇ ਨਾਲ ਹੈ। ਨਹੀਂ ਬਿਲਕੁਲ, ਅਸਲ ਦੇ ਵਿੱਚ ਇਹ ਤਾਂ ਸਕੂਲਾਂ 'ਚ ਵੀ ਹੋ ਰਿਹਾ ਹੈ। 2,34,000 ਟੀਚਰ ਹੈ ਪ੍ਰਾਇਮਰੀ ਸਕੂਲਾਂ ਦੇ ਵਿੱਚ ਪੰਜਾਬ 'ਚ, ਲਗਭਗ 1.25 ਲੱਖ ਟੀਚਰ ਹੈ ਗੌਰਮੈਂਟ ਸਕੂਲਾਂ ਦੇ ਵਿੱਚ। ਹੁਣ ਜੇ ਤੁਸੀਂ ਦੇਖਦੇ ਹੋ ਗੌਰਮੈਂਟ ਸਕੂਲ ਵਾਲੇ ਨੂੰ ਤਾਂ ਜਿਹੜਾ ਰੈਗੂਲਰ ਟੀਚਰ ਹੈ 70-80 ਹਜ਼ਾਰ ਰੁਪਇਆ ਮਿਲਦਾ, ਤੇ ਪ੍ਰਾਈਵੇਟ ਦੇ ਵਿੱਚ 5,000 7,000 10,000 ਤੇ ਬਹੁਤੇ ਸਕੂਲਾਂ 'ਚ ਇਹੀ ਹਾਲ ਹੈ। ਜੇ ਕਿਤੇ 15 ਦਿੰਦੇ ਨੇ ਤਾਂ 7 ਲੈ ਲੈਂਦੇ ਨੇ, 7 ਵਾਪਸ ਲੈ ਲੈਂਦੇ ਨੇ, ਤੇ ਉਹਨਾਂ ਦੀ ਜ਼ਿੰਦਗੀ ਕਿਵੇਂ ਚੱਲਣੀ ਹੈ? ਉਹ ਜ਼ਿੰਦਗੀ ਜਿਉਣ ਜੋਗਾ ਨਹੀਂ ਹੈ ਨਾ। ਸਾਡੇ ਕੋਲ ਕੋਈ ਰੈਗੂਲੇਸ਼ਨ ਨਹੀਂ, ਕੋਈ ਐਕਟ ਨਹੀਂ ਜਿਹੜਾ ਗਰੰਟੀ ਕਰੇ ਪੱਕੀ ਕਿ ਹਾਂ ਇੰਨੀ ਤਨਖਾਹ ਹਰ ਪ੍ਰਾਈਵੇਟ ਸੰਸਥਾ ਨੂੰ ਵੀ ਦੇਣੀ ਪਏਗੀ। ਕੋਈ ਐਸਾ ਕ੍ਰਾਈਟੇਰੀਆ ਅਸੀਂ ਲਾਗੂ ਨਹੀਂ ਕਰ ਰਹੇ, ਗੌਰਮੈਂਟਾਂ ਦੀ ਜਿਹੜੀ ਜ਼ਿੰਮੇਵਾਰੀ ਹੈ, ਤਾਂ ਉਹ ਸ਼ੋਸ਼ਣ ਹੁੰਦਾ। ਇਸੇ ਤਰ੍ਹਾਂ ਕਾਲਜਾਂ ਦਾ ਸਵਾਲ, ਹੁਣ ਗੌਰਮੈਂਟ ਦੇ ਜਿਹੜੇ ਕਾਲਜ ਨੇ ਲਗਭਗ 1,140 ਦੇ ਕਰੀਬ ਪੰਜਾਬ 'ਚ ਕਾਲਜ ਨੇ ਟੋਟਲ, 43 ਦੇ ਬਲਕਿ, ਔਰ ਉਹ ਟਲ ਉਹਨਾਂ ਦੇ ਵਿੱਚ 50 ਕਾਲਜ ਸੀ ਪਹਿਲਾਂ, ਉਹ ਗਿਣਤੀ ਘੱਟ ਕੇ ਮਤਲਬ 2-3 ਕਾਲਜ ਬੰਦ ਵੀ ਹੋ ਗਏ ਨੇ, ਤੇ ਉਹ ਕੇਵਲ 48-49 ਕਾਲਜ ਸਾਡੇ ਕੋਲ ਸਰਕਾਰੀ ਨੇ। ਤੁਸੀਂ ਇਹਦਾ ਗੈਪ ਦੇਖ ਸਕਦੇ ਹੋ ਕਿੰਨਾ, ਕਿੰਨੀ ਜ਼ਰੂਰਤ ਸੀ ਤੇ ਕਿੰਨਾ ਸਾਡੇ ਕੋਲ ਉਸ ਲੈਵਲ ਤੇ ਜਿਹੜਾ DPI ਡੀਲ ਕਰਦਾ ਉਹ ਹੈ। ਉਹਦੇ ਵਿੱਚ ਵੀ ਜਿਹੜੀ ਤੁਸੀਂ ਨੌਕਰੀਆਂ ਦੀ ਗੱਲ ਕਰਦੇ ਹੋ, 1783 ਪੋਸਟਾਂ ਨੇ ਪਿਛਲੇ 70 ਸਾਲ ਦੀਆਂ, ਮਤਲਬ ਸਾਡੇ ਕੋਲ ਵੀ ਇੰਨੀਆਂ ਹੀ ਨੇ। ਬੱਚੇ ਕਿੰਨੇ ਵੱਧ ਗਏ, ਕਿੰਨੇ ਘੱਟ ਗਏ, ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ, ਸਾਨੂੰ ਹੋਰ ਕਿੰਨੇ ਦੀ ਲੋੜ ਹੈ ਇਹਦੀ ਕੋਈ ਲਾਗਾ ਦੇਗਾ ਨਹੀਂ। ਪਰ ਉਹ ਵੀ 1996 ਤੋਂ ਬਾਅਦ ਕੋਈ ਭਰਤੀ ਨਹੀਂ ਹੋਈ, ਕੋਈ ਭਰਤੀ ਨਾ ਹੋਣ ਕਰਕੇ ਤੁਸੀਂ ਗੈਸਟ ਫੈਕਲਟੀ 'ਚ ਰੱਖੇ ਹੋਏ ਨੇ ਬੰਦੇ, ਅਡਹਾਕ ਰੱਖੇ ਹੋਏ ਨੇ, ਜਾਂ ਬਾਕੀ ਕੋਈ ਅਲੱਗ ਅਲੱਗ ਸਕੀਮਾਂ ਦੇ ਤਹਿਤ ਰੱਖੇ ਹੋਏ। ਹੁਣ ਉੱਥੇ 2 ਲੱਖ ਰੁਪਇਆ ਲੈਣ ਵਾਲਾ ਵੀ ਪ੍ਰੋਫੈਸਰ ਕਹਾਉਂਦਾ, ਜਿਹੜਾ ਪ੍ਰੋਫੈਸਰ ਹੈ, ਤੇ ਜਿਹੜਾ ਗੈਸਟ ਫੈਕਲਟੀ 'ਚ ਉਹ 21,600 ਲੈਂਦਾ, ਇਹ ਵੀ 2-2.5 ਸਾਲ ਪਹਿਲਾਂ ਹੋਇਆ। ਉਹ 21,600 ਦੇ ਵਿੱਚੋਂ ਵੀ 10,000 ਗੌਰਮੈਂਟ ਦਿੰਦੀ ਹੈ,
11,600 रुपया विद्यार्थियों तो आता पीटीए फंड दे रहे, वो पैसे भी उधरों आ रहे हैं। तो विद्या किवें करनी है जेडे कॉलेज मतलब इन्ने साल तो रेगुलर टीचर है नहीं, तो हायर एजुकेशन का करना की है किवें कर सकते हो? और गौरमेंटा आईया तो चलिया गई, कि गौरमेंटा बदल गई इस समय के दौरान, किसी एक गौरमेंट का सवाल नहीं है। और हूँ वह कॉलेज खाली हो, एक एक प्रिंसीपल को चार चार पांच कॉलेजों की डीओ चार्ज है तनखाह कढ़ाने लिए भी एक प्रिंसीपल असी लाना है जी, ताकि तनखाह निकल सकन बाकी दियाँ। यह तो माहौल है। और वह हायर एजुकेशन असं जान बुझ के मार रहे हैं, जिथे नवे बहुत कॉलेज खुलने चाहिए से, जिथे नवे सरकारी खेत्र के सस्ती विद्या मिलनी चाहिए सी, तो ये सारे माहौल करके बेरोजगारी भी वह एक कारण है, पढ़ाई का म्यार भी वह एक कारण है, तो कानून की व्यवस्था भी वह एक कारण है, पूरे सिस्टम चो नामीद एक कारण है। इस करके बड़ी गिणती दे विच जिहड़े विद्यार्थी ने जिहड़े मिडल क्लास है वह बाहर भज रही है, बड़े बड़े पद्धर से भज रही है, वह तो प्लस टू करके हुण बाहर जा रहे हैं, उन्होंने स्टेक खत्म है, उस बाद फिर हायर एजुकेशन च उन्होंने नहीं इस यूनिवर्सिटी और कॉलेज के आना, क्योंकि मेजोरिटी बंदा आईलैट्स करता तो बाहर जाता। तो सरकार भी साड़िया ये नहीं कहें असं इतने सुधार रहे हैं तुम इतने रहो, सरकार सगों कह जाओ मैनीफेस्टो चो दिंदियां ने जाओ, जे तुम उत्थे जाओगे तो सपोर्ट करा, कोई कहता 10 लाख बिना ब्याज देंगे, कोई कहता आईलैट सरकारी स्कूलों खोलेंगे, कोई बख बख टाइप दिया सपोर्ट करने की गल करते हैं। यदा मतलब जो अप्रोच थोड़ी तो पंजाब उजाड़न की हो जाए तो विद्या स्कूल की भी तो विद्या उच्च पद्धरी भी वह बढ़ नहीं सकती किसी भी तरीके। उस हूँ तो नवी एजुकेशन पॉलिसी आ गई जी लागू हो चुकी है गवर्नमेंट ऑफ इंडिया ने, जी पहला एक गल हो रही थी कि पंजाब यूनिवर्सिटी नालों कॉलेज तोड़ रहे हैं, एक तो मामला वह है कि सैनेट का, कि सैनेट दी चोणा नहीं करा रहे, सैनेट दी चोणा कराओगे तो जवाबदेही होंगी है, लोगों के नुमाइंदे उत्थे जाते हैं, गल हो जाती है, वो एक एक पहलू वह यह है पंजाब यूनिवर्सिटी का। दूजा पहलू वह यह है उस कि तुसी पंजाब दे कॉलेज तोड़ के पंजाब यूनिवर्सिटी का जिहड़ा पंजाब नाल जुड़िया होया एक गल है, साडी एक पुरानी यूनिवर्सिटी है, साडे सभ्याचार नाल जुड़ी कल्चर वो टुटदा है, ये दो वड्डे सवाल ने। पर इदों भी जिहड़ा वड्डा सवाल है सद दे विच जिहदे ते चर्चा बहुत रेयर हो रही है, नहीं ये कल्ले पंजाब यूनिवर्सिटी के कॉलेज नहीं टुटणगे, हुण नवीं विद्यक पॉलिसी दे विच इह गल है कि कोई भी कॉलेज किसी यूनिवर्सिटी नाल अफिलीएटड नहीं रहे आने वाले दिनों च, एक कल्ला पंजाब यूनिवर्सिटी का। जे तुसी एजुकेशन पॉलिसी नूं चुनौती नहीं दिंदे, वह पॉलिसी उवें लागू होंदी है, तुसी एक एक यूनिवर्सिटी की ट्राई करते हो, उहदे नाल इह काम ठीक नहीं होना, क्योंकि उस पॉलिसी दे विच इह कह दिता गया है कि कोई कॉलेज की अफिलीएशन की लोड़ नहीं, हर कॉलेज अपनी डिग्री आप दूगा, तो 2000 तो घट स्टाफ वाला कॉलेज आटोमैटिकली बंद हो जाने, स्टाफ नहीं सॉरी 2000 तो घट विद्यार्थियों वाले जेडे कॉलेज ने वो अपने आप उस पद्धर के उत्ते बंद हो जाने। और लैंग्वेज के सवाल आते हैं कि जिस संभव हद तक तुम मात भाषा च दे सकते हो, हर प्राइवेट स्कूल कह दूगा कि मेरे तो संभव नहीं है जी ये पंजाबी लागू करना, तो तुम ओरी गरंटी भी उस पद्धर से जा रहे हो। इसलिए जी एजुकेशन पॉलिसी का जो सैटअप आ रहा है, जिन्हें सेंट्रलाइज करता सारा, जिन्हें टोटल भर्तियां तो लैके टोटल सिलेबस का कमीशन बनाने तो लैके सारिया अथॉरिटियां जिहड़ी माड़ी मोटी सूबे और खेतरी लैवल दे चीज़ां सी उह केंद्र दी सरकार दे कोल अपॉइंटमेंटां चलियां जाणगे टोटली। और इस करके ये सब तो बड़े बिगाड़ा वाला सवाल है, ये एजुकेशन पॉलिसी का मुद्दा जिते अजे डिबेट पहला तो थोड़ी बहुत होए सैमीनार जो ये लागू नहीं सी हुई ड्राफ्ट सी, जब तो यह ड्राफ्ट की बजाय रेगूलर लागू हो गई है उदों तो पंजाब दे विच इहदे ते कोई बहुत वड्डी गल नहीं हो रही। जिहड़े कि एजुकेशनिस्ट जिहड़े ने अकादमिशन ने जिहड़े उन्हां दा मेन मुद्दा बनता है हर कॉलेज दे विच, हर स्कूलों दी जथेबंदियां वालों, हर यूनिवर्सिटी दे विच घट्टो घट्टे पॉलिसी लोगों के मूँह ते चढ़ी होनी चाहिए है कि आहदे मोटे पॉइंट ने, इस पॉलिसी दे विच आह नुकसान ने, इहदा विरोध करना चाहिए। पर जे जानकारी नहीं होएगी तो विरोध कौन करे? बिल्कुल ये जो जिम्मेवारी है इंटलैक्चुअल तबके की बौद्धिक तबके की, यह उन्होंने निभानी पेगी। और यह बल्कि पिंडां दीआं सत्थां तक पिंडां दे लोकां तक विद्यक पॉलिसी से विचार विमर्श करना पेगा, संवाद रचा पेगा, उदू बाद लोगों का एक माइंड बनेगा, कल पंजाब नहीं पूरे देश के दे लोगों का। जिमें किसान अंदोलन ने एक बड़ा अंदोलन छेड़ के लोगों पढ़ाता घट्टो घट खेती बिल कारपोरेट मॉडल बाकी चीजा,
ਵਿਦਿਅਕ ਖੇਤਰ ਦੇ ਵੀ ਬੜੇ ਵੱਡੇ ਦਾਇਰਾ ਇਹਦਾ ਵੀ ਇਹਦੀ ਗਿਣਤੀ ਵੀ ਘੱਟ ਨਹੀਂ ਹੈ ਇਹ ਚ ਪੜ੍ਹੇ ਲਿਖੇ ਲੋਕ ਨੇ ਸਾਰੇ ਟੀਚਰ ਦੇ ਤੌਰ ਤੇ ਬਾਕੀ ਇਹ ਚ ਵਿਦਿਆਰਥੀ ਨੇ ਬਹੁਤ ਜਿਹੜੇ ਜਦੋਂ ਜਦ ਲੜ ਸਕਦੇ ਨੇ ਪਰ ਉਹਨੂੰ ਚੈਨਲਾਈਜ਼ ਕੌਣ ਕਰੇਗਾ ਤੇ ਉਹਨੂੰ ਮੋਟੀਵੇਟ ਕੌਣ ਕਰੇਗਾ ਉਹਨਾਂ ਨੂੰ ਜਾਗਰੂਕ ਕੌਣ ਕਰੇਗਾ ਇਹ ਬੀੜਾ ਉਠਾਉਣਾ ਅਜੇ ਬਾਕੀ ਹੈ ਮੇਰਾ ਖਿਆਲ ਹੈ ਇਹਦੇ ਤੇ ਸਿਰ ਜੋੜ ਕੇ ਬੈਠਣਾ ਚਾਹੀਦਾ ਕੋਈ ਇਕੱਠੇ ਹੋ ਕੇ ਤਾਂ ਕਿ ਇਹ ਐਜੂਕੇਸ਼ਨ ਪਾਲਿਸੀ ਚਰਚਾ ਚ ਆ ਸਕੇ ਬਿਲਕੁਲ ਬਿਲਕੁਲ ਹਮੀਰ ਸਿੰਘ ਜੀ ਮੈਂ ਇਸੇ ਸਵਾਲ ਤੇ ਆਉਣਾ ਸੀਗਾ ਕਿ ਮੈਂ ਚਾਹੁੰਦਾ ਕਿ ਤੁਸੀਂ ਕਹਿੰਦੇ ਸੀ ਕਿ ਨਵੀਂ ਸਿੱਖਿਆ ਨੀਤੀ ਬਾਰੇ ਲੋਕਾਂ ਨੂੰ ਮੋਟੇ ਤੌਰ ਉੱਤੇ ਪਤਾ ਚੱਲਣਾ ਚਾਹੀਦਾ ਜਿਵੇਂ ਅੱਜ ਕਿਸਾਨੀ ਅੰਦੋਲਨ ਖੇਤੀ ਕਾਨੂੰਨਾਂ ਬਾਰੇ ਆਪਾਂ ਦੇਖਦੇ ਹਾਂ ਕਿ ਬਜ਼ੁਰਗਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਉਹਨਾਂ ਨੂੰ ਕੱਲੀ ਕੱਲੀ ਗੱਲ ਦਾ ਜਿਹੜੀ ਮੋਟੀ ਮੋਟੀ ਗੱਲ ਹੈ ਜਿਹੜੀ ਉਹਨਾਂ ਦੇ ਸਮਝ ਵਿੱਚ ਜਾਂ ਲੋਕਾਂ ਨੂੰ ਸਮਝਾਉਣੀ ਹੈ ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗੇ ਕਿ ਕਾਨੂੰਨ ਕਿੱਥੇ ਖਤਰਨਾਕ ਨੇ ਏਦਾਂ ਹੀ ਤੁਸੀਂ ਮੈਂ ਚਾਹੁੰਦਾ ਕਿ ਨਵੀਂ ਸਿੱਖਿਆ ਨੀਤੀ ਦੇ ਕੋਈ ਮੋਟੇ ਪਹਿਲੂ ਦੱਸੋ ਜਿਹੜੇ ਲੋਕਾਂ ਦੇ ਦਿਮਾਗ ਵਿੱਚ ਫਿੱਟ ਹੋ ਜਾਣ ਪਤਾ ਲੱਗੇ ਲੋਕਾਂ ਨੂੰ ਜਾਗਰੂਕ ਹੋ ਜਾਣ ਇਸ ਮਸਲੇ ਨੂੰ ਲੈ ਕੇ ਕਿਉਂਕਿ ਅੱਜ ਆਪਾਂ ਇਸ ਦੀ ਕੀਤੀ ਇੱਕ ਤਾਂ ਸਵਾਲ ਇਹ ਹੈ ਕਿ ਸੈਂਟਰਲਾਈਜੇਸ਼ਨ ਜਿਹੜੀ ਬਹੁਤ ਮਹੱਤਵ ਵੱਡੀ ਗੱਲ ਹੈ ਔਰ ਬਲਕਿ ਪੰਜਾਬ ਦੀ ਸੈਂਟਰਲਾਈਜੇਸ਼ਨ ਨੇ ਟੀਚਰਾਂ ਨੂੰ ਪੜ੍ਹਾਉਣ ਨਹੀਂ ਦਿੰਦੀ ਪ੍ਰੋਪਰ ਤਰੀਕਾ ਨਹੀਂ ਹੈ ਕਿਉਂਕਿ ਜੇ ਤੁਸੀਂ ਉੱਪਰੋਂ ਭੇਜਣ ਜਾਓਗੇ ਸਾਰਾ ਹੁਣ ਇਹ ਸਿਲੇਬਸ ਕਿਹੜਾ ਤੈਅ ਕਰਨਾ ਇਹ ਨੈਸ਼ਨਲ ਲੈਵਲ ਦੀ ਜਿਹੜਾ ਇੱਕ ਕਮਿਸ਼ਨ ਜਾ ਉਹ ਕਰੂਗਾ ਰਾਜਾਂ ਦੀ ਇੰਨੀ ਬੰਨ ਸਬੰਧਤਾ ਹੈ ਉਹ ਆਪਣੇ ਮੁਤਾਬਕ ਕਿਉਂ ਨਾ ਕਰ ਸਕਣ ਆਪਣੇ ਮੁਤਾਬਕ ਤਰੀਕਾ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਸੈਂਟਰਲਾਈਜੇਸ਼ਨ ਬਹੁਤ ਸੀਰੀਅਸ ਮਾਮਲਾ ਹੈ ਉਸ ਮਾਮਲੇ ਦੇ ਵਿੱਚ ਦੂਜਾ ਇਹ ਹੈ ਕਿ ਤੁਸੀਂ ਆਪਾਂ ਗੱਲ ਕੀਤੀ ਹੈ ਯੂਨੀਵਰਸਿਟੀਆਂ ਨਾਲ ਅਫੀਲੀਏਸ਼ਨ ਨਹੀਂ ਰਹੇਗੀ ਕਾਲਜਾਂ ਦੀ ਤੇ ਜੇ 2000 ਤੱਕ ਤੋਂ ਘੱਟ ਸਟੂਡੈਂਟ ਵਾਲੇ ਕਾਲਜ ਆਪਣੇ ਆਪ ਬੰਦ ਹੋ ਜਾਣਗੇ ਤਾਂ ਗਰੀਬ ਤੇ ਰਿਮੋਟ ਏਰੀਏ ਦੇ ਲੋਕ ਜਿਹੜੇ ਨੇ ਉਹ ਵੈਸੇ ਹੀ ਮਾਰੇ ਜਾਣੇ ਨੇ ਉਹਨਾਂ ਕੋਲ ਤਾਂ ਵੈਸੇ ਆਨਲਾਈਨ ਸਿੱਖਿਆ 'ਚ ਹੀ ਮਾਰੇ ਜਾ ਰਹੇ ਨੇ ਕਿਤੇ ਕਿਸੇ ਕੋਲ ਸਮਾਰਟਫੋਨ ਨਹੀਂ ਕਿਸੇ ਕੋਲ ਕੁਛ ਨਹੀਂ ਕਿਸੇ ਕੋਲ ਕੁਛ ਨਹੀਂ ਜੋ ਵੀ ਚੀਜ਼ਾਂ ਤੁਹਾਡੇ ਸਾਹਮਣੇ ਉਹ ਉਸ ਲੈਵਲ ਤੇ ਦਿਖਾਈ ਦਿੰਦੀਆਂ ਨੇ ਫਿਰ ਐਜੂਕੇਸ਼ਨ ਦਾ ਲੈਵਲ ਕੀ ਰਹੇਗਾ ਹਰ ਕਾਲਜ ਆਪਣੀ ਡਿਗਰੀ ਦੇ ਦੂਗਾ ਤਾਂ ਲੋਕਾਂ ਦਾ ਮਿਆਰ ਕਿਵੇਂ ਤੈਅ ਹੋਏਗਾ ਕਿ ਕੋਈ ਪਹਿਲਾਂ ਤਾਂ ਇੱਕ ਸੀ ਵੀ ਆ ਇੱਕ ਯੂਨੀਵਰਸਿਟੀ ਦਾ ਇੱਕ ਇਸ ਲੈਵਲ ਦਾ ਇਗਜ਼ਾਮ ਹੋ ਰਿਹਾ ਔਰ ਉਸ ਇਗਜ਼ਾਮ ਦੇ ਵਿੱਚੋਂ ਆ ਇੱਕ ਬੰਦੇ ਡਿਗਰੀ ਲੈ ਕੇ ਆਏ ਨੇ ਜਾਂ ਇਸ ਲੈਵਲ ਦੇ ਇੱਕ ਸਿਸਟਮ ਸੀ ਹੁਣ ਹਰ ਕਾਲਜ ਆਪਣੀ ਆਪਣੀ ਡਿਗਰੀ ਦੇਊਗਾ ਉੱਥੇ ਕਿੰਨੀ ਡਿਗਰੀ ਨਕਲ ਮਾਰ ਕੇ ਦਿੰਦਾ ਕਿੰਨੀ ਕਿਸ ਤਰੀਕੇ ਦੀ ਦਿੰਦਾ ਕੀ ਵਿਦਿਆ ਦਾ ਜਿਹੜਾ ਮਿਆਰੀਕਰਨ ਦਾ ਸਵਾਲ ਹੈ ਉੱਥੇ ਸਵਾਲੀਆ ਨਿਸ਼ਾਨ ਉਸ ਪੱਧਰ ਦੇ ਉੱਤੇ ਲੱਗ ਜਾਣਗੇ ਆਟੋਮੈਟਿਕ ਫਿਰ ਤੁਸੀਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਜਿਹੜਾ ਪੀਪੀਪੀ ਮੋਡ ਸੀ ਉਹਨੂੰ ਤੁਸੀਂ ਬਣਾ ਲਿਆ ਦਾਨੀ ਸੱਜਣ ਨਾਲ ਪੀ ਦਾ ਮਤਲਬ ਬਦਲਤਾ ਬਸ ਕਿ ਉਹ ਆਉਣਗੇ ਤੇ ਉਹ ਇਸ ਲੈਵਲ ਦੀਆਂ ਚੀਜ਼ਾਂ ਕਰਨਗੇ ਉਹ ਕਿੱਥੋਂ ਕਰਨਗੇ ਕਿਵੇਂ ਕਰਨਗੇ ਤੇ ਅੱਜ ਤੱਕ ਸਾਡੇ ਕੋਲ ਕਿੰਨੇ ਸਕੂਲਾਂ ਦਾ ਜਿਹੜਾ ਪੰਜਾਬ ਦੇ ਕੋਲ ਤਾਂ ਇੱਕ ਤਜਰਬਾ ਹੈ ਜਿਹੜੇ ਪੀਪੀਪੀ ਮੋਡ 'ਚ ਇਹਨਾਂ ਨੇ ਦਿੱਤੇ ਸੀ ਹਰ ਬਲਾਕ 'ਚ ਇੱਕ ਖੋਲਣਾ ਸਾਰੇ ਛੱਡ ਕੇ ਚਲੇ ਗਏ ਮੁੜ ਕੇ ਕੋਈ ਸਕੂਲ ਬੋਰਡ ਨੂੰ ਦੇਤਾ ਕੋਈ ਕਿਸੇ ਨੂੰ ਦੇਤਾ ਕੋਈ ਕਿਸੇ ਨੂੰ ਦੇਤਾ ਤੇ ਕਿੰਨੇ ਬੰਦ ਨੇ ਟੀਚਰ ਹੜਤਾਲਾਂ ਕਰ ਰਹੇ ਨੇ ਕਿ ਸਾਨੂੰ ਤਨਖਾਹ ਤੱਕ ਨਹੀਂ ਮਿਲ ਰਹੀ ਤੇ ਜੇ ਤੁਸੀਂ ਪ੍ਰਾਈਵੇਟ ਤੋਂ ਹੀ ਔਰ ਐਜੂਕੇਸ਼ਨ ਦੇ ਵਿੱਚ ਪ੍ਰਾਈਵੇਟ ਦੀ ਇੰਟਰਵੈਂਸ਼ਨ ਜਿਹੜੀ ਲਗਾਤਾਰ ਖੋਲੀ ਜਾ ਰਹੀ ਹੈ ਤੇ ਇਹਦੇ ਤੋਂ ਬਾਅਦ ਇੱਕ ਨਵਾਂ ਚੈਨਲ ਖੋਲਤਾ 100% ਹੁਣ ਤੱਕ ਉਸ ਲੈਵਲ ਦੀ ਨਹੀਂ ਸੀ 100% ਇਨਵੈਸਟਮੈਂਟ ਖੇਤਰੀ ਜਿਹੜੀ ਸਿੱਖਿਆ ਦੇ ਮਾਮਲੇ ਦੇ ਵਿੱਚ ਵਿਦੇਸ਼ੀ ਔਰ ਉਹਨੂੰ ਪੂਰੇ ਅਧਿਕਾਰ ਦੇਤੇ ਤੁਸੀਂ ਜਿੰਨੇ ਮਰਜ਼ੀ ਜੋ ਮਰਜ਼ੀ ਕਰੋਗੇ ਜੋ ਮਰਜ਼ੀ ਫੈਕਲਟੀ ਜੋ ਮਰਜ਼ੀ ਪੈਸਾ ਰੱਖੋਗੇ ਜਿੰਨੀਆਂ ਮਰਜ਼ੀ ਫੀਸਾਂ ਰੱਖੋਗੇ ਜੋ ਮਰਜ਼ੀ ਤੁਸੀਂ ਕਰੋਗੇ ਆਪਣੇ ਆਪ ਦੇ ਵਿੱਚ ਤਾਂ ਇਹਦਾ ਮਤਲਬ ਇਹ ਹੋ ਜਾਏਗਾ ਕਿ ਉਹ ਕੁਝ ਜਿਹੜੇ ਇੰਟੈਲੀਜੈਂਟ ਟੀਚਰ ਜਿਵੇਂ ਸਾਡੇ ਕੁਝ ਯੂਨੀਵਰਸਿਟੀਆਂ ਖੁੱਲੀਆਂ ਨੇ ਉਹ ਅਸ਼ੋਕਾ ਖੁੱਲੀ ਹੈ ਜਿੰਦਰ ਖੁੱਲੀ ਹੈ ਉਹੀ ਜੋ ਇੱਕ ਅੱਧੀ ਹੋਰ ਖੁੱਲੀ ਹੈ ਮੋਹਾਲੀ 'ਚ ਖੋਲਣ ਜਾ ਰਹੀ ਹੈ ਉਹ ਜਿਹੜੇ ਯੂਨੀਵਰਸਿਟੀਆਂ ਦੇ ਬੈਸਟ ਬ੍ਰੇਨ ਨੇ ਉਹਨਾਂ ਨੂੰ ਬਹੁਤੀਆਂ ਤਨਖਾਹਾਂ ਮੋਟੀਆਂ ਦੇ ਕੇ ਤੇ ਉੱਥੇ ਖਰੀਦ ਲੈਂਦੇ ਨੇ ਮਨ ਆਗੇ ਬੰਦਾ ਤਾਂ ਜਾਊਗਾ ਜੇ ਤਨਖਾਹ ਹੈ ਹੁਣ ਉਹਨਾਂ ਯੂਨੀਵਰਸਿਟੀਆਂ 'ਚ ਬੱਚੇ ਨੂੰ 30-30 ਲੱਖ ਰੁਪਇਆ ਖਰਚ ਕਰਕੇ ਕਿ ਸਿੰਪਲ MA ਜਾਂ ਬਾਕੀ ਕਰਾਉਣਾ ਕਿੰਨਿਆਂ ਦੇ ਬਸ ਦੀ ਗੱਲ ਹੈ ਇਹਦਾ ਮਤਲਬ ਉਹ ਅਲੀਟ ਦੀ ਯੂਨੀਵਰਸਿਟੀ ਬਾਕੀ ਬੱਚੇ ਰਹਿਣਗੇ ਫਿਰ ਉਹੋ ਜਿਹੀ ਜਿਵੇਂ ਆਪਾਂ ਆਪਣੇ ਆਮ ਚੱਲਦੇ ਨੇ ਕੋਈ ਗੈਸਟ ਫੈਕਲਟੀ ਕੋਈ ਹੋਰ ਰੈਗੂਲਰ ਤਨਖਾਹ ਨਹੀਂ ਮਿਲਣਗੀਆਂ ਤੇ ਨਾ ਉਹਨਾਂ ਕੋਲ ਪੈਸਾ ਨਾ ਉਹਨਾਂ ਕੋਲ ਲਿਆਕਤ ਆਏਗੀ ਇੱਕ ਬਹੁਤ ਵੱਡਾ ਗੈਪ ਉਹਦੇ ਸਾਹਮਣੇ ਆਏ ਅਗਲੀ ਗੱਲ ਜਿਹੜੀ ਰਿਜ਼ਰਵੇਸ਼ਨ ਦਾ ਕੁਐਸਚਨ ਹੈ ਜਾਂ ਬਾਕੀ ਦੇ ਸਵਾਲ ਨੇ ਇਹਦੇ 'ਚ ਉਹ ਖਾਮੋਸ਼ ਹੈ ਉਸ ਲੈਵਲ ਦੀ ਪਾਲਿਸੀ ਹੈ ਔਰ ਜਿਹੜੇ ਹੁਣ ਘੱਟੋ ਘੱਟ ਦਲਿਤ ਸਟੂਡੈਂਟਾਂ ਦੇ ਲਈ ਸਕਾਲਰਸ਼ਿਪ ਸਕੀਮਾਂ ਨੇ ਜਾਂ ਬਾਕੀ ਦੀਆਂ ਚੀਜ਼ਾਂ ਨੇ ਕਿ ਤੁਸੀਂ ਇੱਥੇ ਜਾ ਕੇ ਉਨੇ ਕੁ ਪੈਸਿਆਂ ਨਾਲ ਤਾਂ ਤੁਸੀਂ ਕਰ ਸਕਦੇ ਹੋ ਚਲੋ ਦਿਓ ਔਰ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਬਣਾ ਕੇ 5 ਸਾਲ ਤੋਂ ਬਾਅਦ ਪਿੱਛੇ ਹਟ ਗਈ ਔਰ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਹਾਇਰ ਐਜੂਕੇਸ਼ਨ 'ਚ ਬੱਚੇ ਆ ਰਹੇ ਸੀ ਕਿੰਨੇ ਛੱਡ ਗਏ ਮਜਬੂਰੀ ਬਸ ਹੁਣ ਕਹਿ ਰਹੇ ਨੇ ਕਿ ਅਸੀਂ ਦੁਬਾਰਾ ਫੀਸਾਂ ਉਹ ਦੇਵਾਂਗੇ ਔਰ ਉਹਨਾਂ ਦੇ ਸਰਟੀਫਿਕੇਟ ਨਹੀਂ ਹੁੰਦੇ ਫਿਰ ਇਸ਼ੂ 2-2 ਸਾਲ ਕਿ ਤੁਸੀਂ ਪੁਰਾਣੀ ਫੀਸ ਰਹਿੰਦੀ ਹੈ ਗਵਰਨਮੈਂਟ ਨਹੀਂ ਦੇ ਰਹੀ ਇੰਨੀਆਂ ਸਮੱਸਿਆਵਾਂ ਇਹ ਸਮੱਸਿਆਵਾਂ ਹੋਰ ਵਧਣਗੀਆਂ ਉਸ ਪਾਲਿਸੀ ਦੇ ਤਹਿਤ ਜਿਹੜੀ ਪਾਲਿਸੀ ਉਸ ਲੈਵਲ 'ਤੇ ਆ ਰਹੀ ਹੈ ਇਸੇ ਤਰ੍ਹਾਂ ਮਾਤ ਭਾਸ਼ਾ ਦਾ ਕੁਐਸਚਨ ਸੀ ਜਿਹੜਾ ਇਦੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਮਾਤ ਭਾਸ਼ਾ ਦੇ ਵਿੱਚ ਉਹਦੇ 'ਚ ਪੋਸੀਬਲ ਸ਼ਬਦ ਕਰਤਾ ਸੰਭਵ ਹੱਦ ਤੱਕ ਮਾਤ ਭਾਸ਼ਾ 'ਚ ਦਿੱਤੀ ਜਾਊਗੀ ਸਿੱਖਿਆ ਸੰਭਵ ਹੱਦ ਹੁਣ ਕੌਣ ਤੈਅ ਕਰੂਗਾ ਕਿ ਇੱਥੇ ਸੰਭਵ ਹੈ ਜਾਂ ਨਾ ਸੰਭਵ ਹੈ
ਉਹ ਵਿਦਿਅਕ ਸੰਸਥਾ ਕਰੂਗੀ ਤੇ ਉਹ ਵਿਦਿਅਕ ਸੰਸਥਾ ਤਾਂ ਪਹਿਲਾਂ ਹੀ ਕਹਿ ਰਹੀ ਹੈ ਕਿ ਮੇਰੇ ਕੋਲ ਤਾਂ ਨਹੀਂ ਜੀ ਮੈਂ ਨਹੀਂ ਬੋਲਣ ਦੇਣਾ ਸਾਡੇ ਕਿੰਨੇ ਹੀ ਹੁਣ ਵੀ ਹਾਲਾਂਕਿ ਕਾਨੂੰਨ ਬਣਿਆ ਹੋਇਆ ਹੁਣ ਵੀ ਕਿੰਨੇ ਸਕੂਲ ਨੇ ਜਿਹੜੇ ਸਾਡੇ ਕੋਲ ਪੰਜਾਬੀ ਬੋਲਣ ਤੇ ਬੰਦਿਆਂ ਨੂੰ ਪੜ੍ਹ ਦਿੰਦੇ ਨੇ ਵਿਦਿਆਰਥੀਆਂ ਨੂੰ ਬੋਲਣ ਨਹੀਂ ਦਿੰਦੇ ਕਿੰਨੀਆਂ ਸ਼ਿਕਾਇਤਾਂ ਆ ਰਹੀਆਂ ਨੇ ਕਿੰਨੇ ਹੀ ਵੱਖ ਵੱਖ ਚੀਜ਼ਾਂ ਉਸ ਦੇ ਵਿੱਚ ਆ ਰਹੀਆਂ ਨੇ ਔਰ ਕਿੰਨੀਆਂ ਹੀ ਚੀਜ਼ਾਂ ਜਿਹੜੀਆਂ ਇਹਦੇ ਨਾਲ ਜੁੜੀਆਂ ਨੇ ਇਸ ਸਾਰੇ ਸੈਟਅਪ ਦੇ ਨਾਲ ਕਿ ਤੁਹਾਡੇ ਕੋਲੋਂ ਤੁਹਾਡੀ ਖੇਤਰੀ ਪਹਿਚਾਣ ਦੇ ਤੌਰ ਤੇ ਬਾਕੀ ਪਛਾਣਾਂ ਦੇ ਤੌਰ ਤੇ ਫੈਸਲਾ ਕਰਨ ਦੀ ਤਾਕਤ ਹੀ ਖਤਮ ਹੋ ਰਹੀ ਹੈ ਮੇਜਰ ਗੱਲ ਇਹ ਹੈ ਉਹਦੇ ਚ ਜਦੋਂ ਉਹ ਖਤਮ ਹੋ ਜਾਏਗੀ ਤਾਂ ਤੁਹਾਡੇ ਕੋਲ ਪੱਲੇ ਕੁਛ ਨਹੀਂ ਰਹਿਣਾ ਫਿਰ ਤੁਹਾਡਾ ਇਤਿਹਾਸ ਦੀਆਂ ਕਿਤਾਬਾਂ ਵੀ ਬਦਲ ਜਾਣਗੀਆਂ ਫਿਰ ਤੁਹਾਡੇ ਸਿਲੇਬਸ ਆਟੋਮੈਟਿਕਲੀ ਬਦਲ ਜਾਣਗੇ ਕਿਉਂਕਿ ਹੁਣ ਤਾਂ ਹੇਠਾਂ ਰੌਲਾ ਪੈ ਜਾਂਦਾ ਜੇ ਕੋਈ ਇੱਧਰ ਉੱਧਰ ਲਈ ਗੱਲ ਕਰਦਾ ਇਸ ਲਈ ਵਿਦਿਆ ਦਾ ਮਕਸਦ ਤੇ ਉਦੇਸ਼ ਇਹ ਵੀ ਚੇਂਜ ਹੋ ਜਾਣਗੇ ਤੇ ਸਟਰਕਚਰ ਚੇਂਜ ਹੋ ਜਾਊਗਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਹੁਤ ਘਾਤਕ ਸਾਬਿਤ ਹੋਏਗੀ ਹੇਠਲੇ ਪੱਧਰ ਤੱਕ ਜੇਕਰ ਉਹ ਪਾਲਿਸੀ ਉਸੇ ਰੂਪ ਦੇ ਵਿੱਚ ਲਾਗੂ ਹੁੰਦੀ ਹੈ ਉਹਨੂੰ ਠੀਕ ਦਿਸ਼ਾ ਦੇ ਵਿੱਚ ਜਾਂ ਠੀਕ ਰੂਪ ਚ ਚਰਚਾ ਕਰਨ ਦੀ ਲੋੜ ਹੈ ਜਿਹੜਾ ਕੋਈ ਪਾਜ਼ਿਟਿਵ ਪੱਖ ਹੈ ਕਹੋ ਕਿ ਇੰਨਾ ਪਾਜ਼ਿਟਿਵ ਹੈ ਜਿਹੜੇ ਬਾਕੀ ਮੇਜਰ ਸਵਾਲ ਨੇ ਉਹਨਾਂ ਤੇ ਸਟੈਂਡ ਲੈਣ ਦਾ ਲੈਣਾ ਬਹੁਤ ਜ਼ਰੂਰੀ ਹੈ ਬਿਲਕੁਲ ਹਮੀਰ ਸਿੰਘ ਜੀ ਮੇਰਾ ਆਖਰੀ ਸਵਾਲ ਕਿ ਪੰਜਾਬ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਦੇ ਵਿਰੋਧ ਦੇ ਵਿੱਚ ਕੁਝ ਕੀਤਾ ਜਾਂ ਕਰਨਾ ਚਾਹੀਦਾ ਸਰਕਾਰਾਂ ਆਪਣੇ ਪੱਧਰ ਤੇ ਕੋਈ ਵੀ ਸਰਕਾਰ ਹੋਵੇ ਭਾਵੇਂ ਸੂਬਿਆਂ ਦੀਆਂ ਸਰਕਾਰਾਂ ਜਿਹੜੀਆਂ ਉਹ ਕੇਂਦਰ ਦੀ ਇਸ ਪਾਲਿਸੀ ਦਾ ਵਿਰੋਧ ਕਿਉਂ ਨਹੀਂ ਕਰਦੀਆਂ ਕੋਈ ਨਹੀਂ ਉਹਨਾਂ ਦਾ ਧਿਆਨ ਹੀ ਨਹੀਂ ਐਜੂਕੇਸ਼ਨ ਵੱਲ ਉਹ ਤਾਂ ਆਪਣੀਆਂ ਲੜਾਈਆਂ 'ਚ ਰਹਿੰਦੇ ਨੇ ਆਪਣੇ ਪੈਸੇ ਖਾਣੇ ਹੁੰਦੇ ਨੇ ਜੇ ਮਲਾਈਦਾਰ ਡਿਪਾਰਟਮੈਂਟ ਚਾਹੀਦੇ ਨੇ ਔਰ ਪਹਿਲਾਂ ਇੱਕ ਡੈਲੀਗੇਸ਼ਨ ਮਿਲਿਆ ਸੀ ਹਾਇਰ ਐਜੂਕੇਸ਼ਨ ਮਿਨਿਸਟਰ ਪੰਜਾਬ ਵਾਲੇ ਨੂੰ ਜਾ ਕੇ ਉਦੋਂ ਬਸ ਇੱਕ ਚਿੱਠੀ ਲਿਖੀ ਸੀ ਉਹਨੇ ਕਿ ਇਹ ਜਿਹੜਾ ਕਿਉਂਕਿ ਉਹਨਾਂ ਨੇ ਉਦੋਂ ਕੋਰੋਨਾ ਆ ਗਿਆ ਵਿੱਚ ਦੀ ਉਹਨਾਂ ਨੇ ਜਿਹੜਾ ਟਾਈਮ ਦਿੱਤਾ ਸੀ ਨਾ ਕਿ ਨੈੱਟ ਤੇ ਪਾ ਕੇ ਕਿ ਇਸ ਪਾਲਿਸੀ ਤੇ ਜੋ ਜੋ ਇਤਰਾਜ਼ ਨੇ ਆਪਣੇ ਇਤਰਾਜ਼ ਭੇਜ ਦਿਓ ਸਮਾਂ ਵਧਾਉਣ ਵਾਸਤੇ ਇੱਕ ਚਿੱਠੀ ਲਿਖੀ ਸੀ ਬਸ ਇਹਦਾ ਸਮਾਂ ਵਧਾ ਦਿੱਤਾ ਜਾਣ ਇਹਦੋਂ ਬਾਅਦ ਕੁਝ ਨਹੀਂ ਹੈ ਜੇ ਸਰਕਾਰਾਂ ਚਾਹੁਣ ਸਰਕਾਰਾਂ ਨੂੰ ਵੱਡੇ ਵੱਡੇ ਪੱਧਰ ਤੇ ਸੰਵਾਦ ਰਚਾਉਣੇ ਚਾਹੀਦੇ ਨੇ ਸਰਕਾਰਾਂ ਨੂੰ ਯੂਨੀਵਰਸਿਟੀਆਂ ਔਰ ਇੱਥੇ ਇੰਟੈਲੈਕਚੁਅਲ ਨੂੰ ਬੁਲਾ ਕੇ ਸਟੇਟ ਪੱਧਰ ਦੇ ਉੱਤੇ ਆਪਣੇ ਪੱਧਰ ਤੇ ਜਾਣਕਾਰੀ ਸੈਮੀਨਾਰ ਤੇ ਕਾਨਫਰੰਸਾਂ ਆਰਗੇਨਾਈਜ਼ ਕਰਨੀਆਂ ਚਾਹੀਦੀਆਂ ਨੇ ਕਿ ਸਾਡੇ ਹਿੱਤ 'ਚ ਕਿਹੜੀ ਚੀਜ਼ ਹੈ ਕਿਹੜੀ ਨਹੀਂ ਹੈ ਸਾਨੂੰ ਕੀ ਸਟੈਂਡ ਲੈਣਾ ਚਾਹੀਦਾ ਉਹ ਤੋਂ ਬਾਅਦ ਜਿਵੇਂ ਵਿਧਾਨ ਸਭਾਵਾਂ ਦੇ ਵਿੱਚ ਬਾਕੀ ਦੀਆਂ ਗੱਲਾਂ ਕੀਤੀਆਂ ਨੇ ਤਾਂ ਵਿਧਾਨ ਸਭਾ ਦੇ ਵਿੱਚ ਇੱਕ ਰੈਜੂਲੇਸ਼ਨ ਕਰਨਾ ਚਾਹੀਦਾ ਰਾਜਾਂ ਦੀਆਂ ਵਿਧਾਨ ਸਭਾਵਾਂ ਜੇ ਮਤੇ ਪਾਉਣਗੀਆਂ ਉਸ ਲੈਵਲ ਤੇ ਜਾ ਕੇ ਕਿ ਹਾਂ ਸਾਨੂੰ ਆਹ ਚੀਜ਼ਾਂ ਮਨਜ਼ੂਰ ਨਹੀਂ ਹੈ ਤਾਂ ਇੱਕ ਮਾਹੌਲ ਪੈਦਾ ਹੁੰਦਾ ਦੇਸ਼ ਦੇ ਵਿੱਚ ਉਸ ਪੱਧਰ ਦੇ ਉੱਤੇ ਘੱਟੋ ਘੱਟ ਪਾਰਟੀਆਂ ਦੇ MLA ਨੂੰ ਪਾਰਟੀਆਂ ਦੇ ਕਾਰਕੁਨਾਂ ਨੂੰ ਪਤਾ ਲੱਗੂਗਾ ਕਿ ਗੱਲ ਕੀ ਹੈ ਅਸਲ ਦੇ ਵਿੱਚ ਹੁਣ ਤਾਂ ਤੁਸੀਂ ਕਿਸੇ ਤੋਂ ਵੀ ਪੁੱਛੋਗੇ ਉਹਨਾਂ ਨੂੰ ਆਪ ਹੀ ਨਹੀਂ ਪਤਾ ਹੋਣਾ ਗੱਲ ਕੀ ਹੈ ਇਹਦੀ ਟ੍ਰੇਨਿੰਗ ਇਹਦੇ ਬਾਰੇ ਜਾਣਕਾਰੀ ਦੇਣਾ ਤਾਂ ਸਰਕਾਰਾਂ ਦਾ ਵੀ ਕੰਮ ਹੈ ਤੇ ਵਧਕ ਤਬਕੇ ਦਾ ਵੀ ਕੰਮ ਹੈ ਤੇ ਬਾਕੀ ਲੋਕਾਂ ਦਾ ਵੀ ਕੰਮ ਹੈ ਕਿ ਸਾਰੇ ਪਹਿਲਾਂ ਇੱਥੇ ਸੰਵਾਦ ਕਰਕੇ ਇੱਕ ਜਾਗਰੂਕਤਾ ਦਾ ਮਾਹੌਲ ਪੈਦਾ ਕਰਨ ਫਿਰ ਉੱਥੇ ਐਕਸ਼ਨ ਪ੍ਰੋਗਰਾਮ ਜਿਹੜਾ ਨਾਲ ਦੀ ਨਾਲ ਦਿੱਤਾ ਜਾਣਾ ਚਾਹੀਦਾ ਸ਼ੁਕਰੀਆ ਹਮੀਰ ਸਿੰਘ ਜੀ ਧੰਨਵਾਦ ਤੁਹਾਡਾ ਜੀ ਸ਼ੁਕਰੀਆ ਸੋ ਮੇਰੇ ਨਾਲ ਮੌਜੂਦ ਸਨ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਪੰਜਾਬ ਦੇ ਵਿੱਚ ਸਿੱਖਿਆ ਨੀਤੀ ਜਾਂ ਸਿੱਖਿਆ ਦਾ ਮਿਆਰ ਕਿਸ ਢੰਗ ਦਾ ਅਸੀਂ ਚਰਚਾ ਕੀਤੀ ਆਪਣੇ ਵਿਚਾਰ ਕਮੈਂਟ ਜ਼ਰੂਰ ਕਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਮੈਨੂੰ ਇਜਾਜ਼ਤ ਦਿਓ ਧੰਨਵਾਦ